17,000 करोड़ रुपया साडा जिहड़ा RDF दा उह मोदी गौरमेंट ने पंजाब गौरमेंट दा रोक लिया। एक जिहड़ा पुत अपने पिंड नशिया तो बचा गया मुंडिया नूं, एक जिहड़ा पानी संभाल गया ते अपना वातावरण सांभ गया, इही तिन्ने चीज़ां लोड़ आ। NRI बंदियां तो बिना मैं कहिंदा ना पिंड दा काम हो सकदा आ ना कुछ होणा आ, क्योंकि सरकारां दे कोल लिमिटेड पैसा आ। ये मैं तिना चीज़ों क्लब करके 2.5 करोड़ के काम चला रहा, 1,25,00,000 रुपए के काम साढ़े हो गए आ। सुखबीर बादल वाली गल नहीं करा भी अं कैस्तियां छड़निया, एक असी उदा मॉडल बनावे उन्होंने, तो पिंड अवार्ड ना मिलेगा तो लित्रा पिंड की पंचायत तो NRI वीर ना हो गए। मेरे वालों कोई ITI पा लवे, मेरे वालों कोई कुछ पा लवे, 1 रुपये की भी मेरी रिश्वत निकल जाए तो हमने सरपंच छड़न तैयार है। साइन टीवी देख रहे सारे दर्शकों का स्वागत है, मैं लवली कुमार। सो दोस्तों अज असी पहुंचे हाँ पिंड लित्रां दे विच, जिथे पिंड की पंचायत दे वल्लों एक बहुत ही वधिया उपराला किया जा रहा। वह उपराला यह है कि पिंड दे विच एक नर्सरी लगाई जा रही है, जिस दे विच वख वख तरह के बूटे तैयार किए जाएंगे, तो पिंडां दीआं पंचायतां नूं फ्री दे विच दित्ते जाणगे बूटे। सो बड़ी वड्डी सोच आ, बड़ा वड्डा उपराला आ, बड़ी वड्डी सोच दे नाल नाल बड़ी वड्डी यह गल आ कि जिहड़े बूटे ने साडी जिंदगी दे लई बहुत ही महत्वपूर्ण ने, ते असी पिंड दे विच खड़े आ लित्रा पिंड दे विच। सो पहला पिंड दी गल करिए ते तुसी देख सकदे आ पिंड दी एंट्री दे उत्ते बहुत सोहना बोर्ड लगा आ, काफ़ी वधिया पिंड बना दिता गया आ। पिंड दे NRI वीरां दे सहयोग दे नाल सारे किते इंटरलॉक टाइलां लगियां हुई, बड़े सोहने शानदार बूटे लगे हुए ने। इधर देख सकते तुसी स्पोर्ट्स ग्राउंड भी आ जिहड़ी कि शहरां दे विच नहीं हैगी, छोटे छोटे पिंडां दे विच आ। सो पिंड दी गल फिर करांगे, अज गल करदे आ पिंड दे सरपंच रुपिंदर दे नाल, ते उहनां नाल तो जानकारी लैने आ कि इस नर्सरी दे विच किहो जिहे बूटे तैयार किए जाणगे। सो आओ चलदे आ सरपंच जी नाल गलबात करदे आ। सो दोस्तों असी नर्सरी दे विच पहुंच चुके हैं, तुसीं देख सकदे आ पिंड दे सारे वसनीक मौजूद ने ते पिंड दे सरपंच भी मौजूद ने, काफ़ी वड्डी नर्सरी आ। तो सरपंच साहब नाल गलबात करदे आ, होर भी लोगों नाल गलबात करांगे। भाजी सति श्री अकाल जी। सति श्री अकाल जी। भाजी अज दा जिहड़ा उपराला तुहाडे वल्लों लिखिया गया, ये तुहाडे अंदर किहो किदा इह मतलब जोत जगी कह सकते हैं, जां आपां कह सकदे सोच किवें आई है? सोच देखो जी इस टाइम तिने चीज़ा समाज में जरूरी आ, एक जिहड़ा पुत अपने पिंड नशिया तो बचा गया मुंडिया नूं, एक जिहड़ा पानी संभाल गया तो अपना वातावरण सांभ गया, यही तिने चीज़ा लोड़ आ। उहदे साडी अगे भी असी 3600 बूटा लाया आ, जे उहदे विच साडे NRI वीरां ने सानूं पानी पाउण लई टैंकी भी लैके दित्ती सीगी, तो उह असी 3600 बूटा पा रहे हां, क्योंकि वातावरण सांभना समाज लई ते साडे इस सृष्टि लई सब तो जरूरी आ। जे पाउण पानी ना आपां बचाया तो फिर आपां बचा भी की सकदे आ। ਭਾਜੀ ਅੱਜ ਦੀ ਜਿਹੜੀ ਨਰਸਰੀ ਤੁਸੀਂ ਤਿਆਰ ਕਰ ਰਹੇ ਆ, ਇਹਦੇ ਵਿੱਚ ਕਿਹੋ ਜਿਹੇ ਬੂਟੇ ਹੋਣਗੇ ਤੇ ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਕੇ ਲੋਕਾਂ ਦੀ ਮਤਲਬ ਸਿਹਤ ਦੇ ਲਈ ਸੇਵਾਵਾਂ ਦੇਣ ਲਈ ਤਿਆਰ ਹੋ ਜਾਣਗੇ? ਅਸੀਂ ਜੀ 2 ਮਹੀਨਿਆਂ ਦੇ ਵਿੱਚ ਇਹ ਬੂਟਾ ਤਿਆਰ ਹੋ ਜਾਣਾ, ਅਸੀਂ ਛੋਟੀਆਂ ਛੋਟੀਆਂ ਕਲਮਾਂ ਲਾਉਣੀਆਂ ਆ, ਇਹ 2 ਮਹੀਨਿਆਂ ਵਿੱਚ ਬੂਟਾ ਤਿਆਰ ਹੋ ਜਾਣਾ। ਜਿਹੜੀ ਕਿਸਮ ਆ ਇਹਦੀ, ਜਿਹੜੀ ਆਮ ਆਪਣੇ ਖੂਹਾਂ ਤੇ ਆਕਸੀਜਨ ਲਈ ਦਰਖਤ ਵਰਤਦੇ ਹਾਂ, ਫਰੂਟ ਵਾਲੇ ਹੋ ਗਏ, ਸਜਾਵਟ ਲਈ ਫੁੱਲ ਹੋ ਗਏ, ਇਹ ਉਹ ਦਰਖਤ ਅਸੀਂ ਬਰੀਡ ਤਿਆਰ ਕਰ ਰਹੇ ਹਾਂ ਵੀ ਜਿਹੜੀ ਘੱਟ ਸਮੇਂ ਵਿੱਚ ਅਤੇ ਥੋੜ੍ਹਾ ਪਾਣੀ ਲੈ ਕੇ ਜਿਹੜੀ ਤਿਆਰ ਹੁੰਦੀ ਆ ਉਹਨੂੰ ਅਸੀਂ ਤਿਆਰ ਕਰ ਰਹੇ ਹਾਂ ਇੱਥੇ। ਅਤੇ ਭਾਅ ਜੀ ਇਹ ਜਿੱਦਾਂ ਇਹ ਜਿਹੜੇ ਇਹ ਕੰਮ ਨੇ ਇਹ ਕੋਈ ਕਰਨੇ ਸੌਖੇ ਨਹੀਂ ਹੈਗੇ, ਅਸੀਂ ਦੇਖ ਰਹੇ ਸੀਗੇ ਪਿੰਡ ਦੇ ਵਿੱਚ ਕਾਫੀ ਵਧੀਆ ਮਾਹੌਲ ਤੁਸੀਂ ਬਣਾਇਆ ਹੋਇਆ, ਤੇ ਇਹਦੇ ਵਿੱਚ ਸਹਿਯੋਗ ਕਿੱਦਾਂ ਪਿੰਡ ਵਾਲਿਆਂ ਦਾ ਹੁੰਦਾ ਭਾਅ ਜੀ? ਦੇਖੋ ਜੀ ਜੇ ਤਾਂ ਇਕੱਲਾ ਸਰਪੰਚ ਕਰੇ ਫੇਰ ਨਹੀਂ ਹੋਣਾ, ਇਹ ਤਾਂ ਸਾਰਾ ਨਗਰ ਕਰ ਰਿਹਾ ਆ ਐਵੇਂ ਕਹੀਏ। ਅਤੇ ਬਾਕੀ ਸਾਡੇ ਆ ਦੀਪਾ ਭਾਅ ਜੀ NRI ਖੜ੍ਹੇ ਆ, ਸਾਡੇ ਗੁਰੀ ਜੀ ਹੋ ਗਏ, ਸਾਡੇ ਜੀਤਾ ਭਾਅ ਜੀ ਹੋ ਗਏ, NRI ਬੰਦਿਆਂ ਤੋਂ ਬਿਨਾਂ ਮੈਂ ਕਹਿੰਦਾ ਨਾ ਪਿੰਡ ਦਾ ਕੰਮ ਹੋ ਸਕਦਾ ਆ ਨਾ ਕੁਛ ਹੋਣਾ ਆ, ਕਿਉਂਕਿ ਸਰਕਾਰਾਂ ਦੇ ਕੋਲ ਲਿਮਿਟਡ ਪੈਸਾ ਆ, ਉਹ ਲਿਮਿਟਡ ਪੈਸਾ ਹੀ ਲਾ ਸਕਦੇ। ਹੁਣ 17,000 ਕਰੋੜ ਰੁਪਈਆ ਸਾਡਾ ਜਿਹੜਾ RDF ਦਾ ਉਹ ਮੋਦੀ ਗੌਰਮੈਂਟ ਨੇ ਪੰਜਾਬ ਗੌਰਮੈਂਟ ਦਾ ਰੋਕ ਲਿਆ। RDF ਮੀਨਸ ਰੂਰਲ ਡਿਵੈਲਪਮੈਂਟ ਫੰਡ, ਉਹਦੇ ਵਿੱਚ ਸਾਡੇ ਵੀ ਪੈਸੇ ਸੀਗੇ, ਉਹ ਸਾਡੇ ਪਿਛਲੇ ਦੇਖੋ 6 ਮਹੀਨੇ ਹੋ ਗਏ ਸਾਡੀ ਕੋਈ ਗ੍ਰਾਂਟ ਨਹੀਂ ਆ ਰਹੀ, ਅਤੇ ਜਿਹੜਾ ਇਹ ਕੰਮ ਸਾਡਾ ਕੰਟੀਨਿਊ ਉੱਦਾਂ ਹੀ ਚੱਲਣ ਡਿਆ ਆ, ਤੁਸੀਂ ਦੇਖ ਸਕਦੇ ਆ ਹਰ ਪਾਸੇ ਇਹ ਸਭ ਚੱਲ ਰਿਹਾ ਸਾਡੇ NRI ਵੀਰਾਂ ਦੇ ਅਤੇ ਸਾਡੇ ਨਗਰ ਦੇ ਸਹਿਯੋਗ ਨਾਲ। ਕੋਈ ਬੰਦਾ ਪੈਸੇ ਨਾਲ ਸਹਿਯੋਗ ਕਰੀ ਜਾਂਦਾ, ਕੋਈ ਆਪਣਾ ਬਹਾਨਾ ਸਹਿਯੋਗ ਕਰੀ ਜਾਂਦਾ, ਸਹਿਯੋਗ ਸਾਰੇ ਪਿੰਡ ਦਾ ਹੀ ਆ।
ਭਾਜੀ ਇਸ ਟਾਈਮ ਪਿੰਡ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਆ ਥੋੜਾ ਜਿਹਾ ਸਾਨੂੰ ਦੱਸੋ। ਇਸ ਟਾਈਮ ਸਾਡੇ ਪਿੰਡ ਵਿੱਚ 2.5 ਕਰੋੜ ਰੁਪਏ ਦੇ ਕੰਮ ਚੱਲ ਰਹੇ ਆ। 2.5 ਕਰੋੜ ਜ਼ਮੀਨ ਮੈਂ 3 ਚੀਜ਼ਾਂ ਕਲੱਬ ਕੀਤੀਆਂ ਆ, ਸਰਕਾਰ, NRI ਅਤੇ ਪੰਚਾਇਤੀ ਫੰਡ। ਇਹ ਮੈਂ 3 ਚੀਜ਼ਾਂ ਨੂੰ ਕਲੱਬ ਕਰਕੇ 2.5 ਕਰੋੜ ਦੇ ਕੰਮ ਚਲਾ ਰਿਹਾ। 1.25 ਕਰੋੜ ਰੁਪਏ ਦੇ ਕੰਮ ਸਾਡੇ ਹੋ ਗਏ ਆ, ਬਾਕੀ ਸਾਡੇ ਪੈਸੇ ਚੱਲ ਰਹੇ ਆ। ਜਿਹੜੇ ਕੰਮ ਦੀ ਸ਼ੁਰੂਆਤ ਕਰੀਏ, ਅਸੀਂ ਕੋਈ ਵੀ ਇੱਦਾਂ ਦਾ ਜਿਹੜਾ ਇੱਕ ਸਮਾਜ ਲਈ ਜ਼ਰੂਰੀ ਆ, ਇੱਕ ਪਿੰਡ ਲਈ ਜ਼ਰੂਰੀ ਹੁੰਦਾ, ਸਾਰੇ ਪ੍ਰੋਜੈਕਟ ਸਾਡੇ ਚੱਲ ਰਹੇ। ਗਰਾਊਂਡ ਹੋ ਗਈ, ਵਾਟਰ ਦਾ ਹੋ ਗਿਆ, ਵਾਤਾਵਰਨ ਦਾ ਹੋ ਗਿਆ, ਐਜੂਕੇਸ਼ਨ ਦਾ ਹੋ ਗਿਆ, ਪਾਰਕ ਹੋ ਗਿਆ, ਸੀਵਰੇਜ ਹੋ ਗਿਆ, ਛੱਪੜ ਦਾ ਹੋ ਗਿਆ। ਮੇਨ ਕੰਮ ਜਿਹੜਾ ਸੀਵਰੇਜ ਦਾ ਡਰੇਨ ਆ, ਸਾਡੇ NRI ਬੰਦਿਆਂ ਦੀ ਕਮੇਟੀ ਬਣੀ ਸੀ, ਕੁਲਵੰਤ ਸਿੰਘ ਹੁਣੀ ਉਹਨਾਂ ਦੇ ਪ੍ਰਧਾਨ ਆ, ਉਹਨਾਂ ਨੇ ਸਾਨੂੰ ਕਾਫੀ ਫੰਡ ਦਿੱਤਾ। ਫਿਰ ਇਹ ਜਿਹੜਾ ਵਾਟਰ ਰਿਸੋਰਸ ਆ, ਫਿਰ ਹੁਣ ਸੋਲਰ ਬੇਸਮੈਂਟ ਪੁਆਇੰਟ ਦਾ 38 ਲੱਖ ਦਾ ਸਾਡਾ ਪ੍ਰੋਜੈਕਟ ਬਣਿਆ। ਜਿਹੜਾ ਸਾਡਾ ਛੱਪੜ ਦਾ ਆ ਸੋਲਰ ਜਿਹੜਾ ਦੂਸਰਾ ਹੈਗਾ ਆ ਵਾਟਰ ਟ੍ਰੀਟਮੈਂਟ ਪਲਾਂਟ, ਉਹ ਤੁਸੀਂ ਦੇਖੋ ਆਮ ਬੰਦੇ ਸੋਚਣਾ 3 ਲੱਖ 80 ਲੱਖ ਚੁੱਕੀ ਉਹਦੇ ਉੱਤੇ, ਅਤੇ ਦੇਖ ਲਓ ਤੁਸੀਂ ਸਰੀਆ ਕਿੰਨਾ ਲੱਗਾ ਹੋਊਗਾ, ਉਹਦੇ 'ਤੇ ਸੀਮਿੰਟ ਕਿੰਨਾ ਲੱਗਾ ਹੋਊਗਾ। ਉਹ ਕਾਕੇ ਸਾਡੇ ਕੋਲ ਛੱਪੜ ਸੀਗਾ 5 ਕਨਾਲ ਵਿੱਚ, ਅਤੇ ਅਸੀਂ ਇਹ ਇਹਨਾਂ NRI ਸਹਿਯੋਗ ਦੇ ਨਾਲ ਅਸੀਂ ਤੁਹਾਨੂੰ ਸੁਖਵੀਰ ਬਾਦਲ ਵਾਲੀ ਗੱਲ ਨਹੀਂ ਕਰਾਂਗੇ ਵੀ ਅਸੀਂ ਕਿਸ਼ਤੀਆਂ ਛੱਡਣੀਆਂ, ਇੱਕ ਅਸੀਂ ਉੱਦਾਂ ਮਾਡਲ ਬਣਾਵਾਂਗੇ ਉਹਨੂੰ, ਅਤੇ ਤੁਸੀਂ ਜਦੋਂ ਆਉਣ ਵਾਲੇ 6 ਮਹੀਨਿਆਂ 'ਤੇ ਆਉਂਗੇ ਤਾਂ ਤੁਹਾਨੂੰ ਉਹ ਪ੍ਰੋਜੈਕਟ ਬਾਰੇ ਪਤਾ ਲੱਗੂਗਾ। ਲਗਭਗ ਤੁਹਾਡੇ ਕਹਿੰਦਾ ਮਤਲਬ ਇਹ 6 ਮਹੀਨਿਆਂ 'ਚ ਪਿੰਡ ਇੱਕ ਨਮੂਨੇ ਦਾ ਪਿੰਡ ਬਣ ਜੂਗਾ ਜੀ? 6 ਮਹੀਨਿਆਂ ਵਿੱਚ ਮੈਂ ਹੁਣ ਚਲੋ ਇੱਥੇ ਸਾਰਾ ਪਿੰਡ ਨਗਰ ਬੈਠਾ, ਸਾਡਾ ਪਿੰਡ ਮਾਡਲ ਗ੍ਰਾਮ ਦੇ ਵਿੱਚ ਸ਼ਾਮਲ ਹੋ ਚੁੱਕਾ ਆ। ਫਾਈਨਲ ਟੱਚ ਉਹਦੇ ਸੈਨ ਹੋਣ ਵਾਲੇ ਰਹਿੰਦੇ ਆ, ਸਾਡੀ ਫਾਈਲ ਆਲਰੇਡੀ ਦਿੱਲੀ ਗੌਰਮੈਂਟ 'ਤੇ ਚੱਲ ਗਈ। ਦੇਖੋ ਕੰਮ ਸਾਡੇ, ਮੈਂ ਕਿਸੇ ਦੀ ਭੰਡੀ ਨਹੀਂ ਕਰਨੀ, ਕੰਮ ਸ਼ੁਰੂ 0 ਤੋਂ ਸ਼ੁਰੂ ਹੋਏ ਆ, ਅਤੇ 2 ਸਾਲਾਂ ਵਿੱਚ ਸਾਡੇ ਪਿੰਡ ਦੇ ਸਹਿਯੋਗ ਨਾਲ ਅਸੀਂ ਬਹੁਤ ਇੰਪਰੂਵਮੈਂਟ ਕਰ ਲਈ ਆ। 1 ਸਾਲ ਸਾਨੂੰ ਹੋਰ ਦੇ ਦਿਓ ਅਤੇ ਇਹ ਪਿੰਡ ਨੂੰ ਅਵਾਰਡ ਨਾ ਮਿਲੂਗਾ, ਅਤੇ ਲਿੱਤਰਾਂ ਪਿੰਡ ਦੀ ਪੰਚਾਇਤ ਅਤੇ NRI ਵੀਰ ਨਾ ਹੋਣਗੇ। ਸੋ ਦੋਸਤੋ ਬੜੀ ਵੱਡੀ ਗੱਲ ਆ, ਪਿੰਡ ਦਾ ਸੁਧਾਰ ਹੋਣਾ ਚਾਹੀਦਾ। ਸੋ ਇੱਥੇ ਬਜ਼ੁਰਗ ਵੀ ਮੌਜੂਦ ਨੇ ਪਿੰਡਾਂ ਨਾਲ, ਪਿੰਡ ਦੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਤੇ ਸਰਪੰਚ ਸਾਹਿਬ ਐਵੇਂ ਤਾਂ ਨਹੀਂ ਹਵਾ 'ਚ ਗਲੀਆਂ ਕਰੀ ਜਾਂਦੇ? ਬਾਪੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਬਾਪੂ ਜੀ ਇਹ ਮੁੰਡਾ ਬੜੀਆਂ ਵੜਕਾਂ ਮਾਰੀ ਜਾਂਦਾ, ਸੱਚੀਆਂ ਕਿ ਐਵੇਂ ਹਵਾ 'ਚ ਗੱਲਾਂ ਕਰੀ ਜਾ ਰਹੇ? ਨਹੀਂ ਬਿਲਕੁਲ ਸੱਚੀਆਂ ਆ, ਕੰਮ ਹੋ ਰਿਹਾ ਤੇ ਕਰ ਰਿਹਾ ਜੀ। ਮਤਲਬ ਕਿੰਨੇ ਕੁ ਸਾਲਾਂ ਦੇ ਪ੍ਰੋਜੈਕਟ ਜਿਹੜੇ ਰੁਕੇ ਹੋਏ ਸੀਗੇ ਤੇ ਹੁਣ ਹੱਲ ਕਰਾਤੇ ਇਸ ਨੌਜਵਾਨ ਨੇ ਜੀ? ਕਾਫੀ ਸਾਲਾਂ ਤੋਂ ਰੁਕੇ ਪਏ ਸੀ ਕੰਮ, ਜਿਹੜੇ ਹੁਣ ਸਿਰੇ ਚੱਲ ਰਹੇ। ਤੇ ਬਾਪੂ ਜੀ ਹੁਣ ਮਾਣ ਮਹਿਸੂਸ ਹੁੰਦਾ ਆ ਵੀ ਜਦੋਂ ਦੂਜੇ ਪਿੰਡਾਂ ਦੇ ਲੋਕ ਕਹਿੰਦੇ ਨੇ ਯਾਰ ਲਿੱਤਰਾਂ ਵਧੀਆ ਬਣ ਗਿਆ, ਸਾਡਾ ਪਿੰਡ ਵੀ ਇਹੋ ਜਿਹਾ ਹੋਣਾ ਚਾਹੀਦਾ ਜੀ? ਹਾਂ ਹੋ ਰਿਹਾ ਹੈ। ਮਤਲਬ ਇਹ ਦੁਬਾਰਾ ਮੌਕਾ ਦੇਣਾ ਚਾਹੀਦਾ ਇਦਾਂ ਦੇ ਮੁੰਡਿਆਂ ਨੂੰ ਜੀ? ਜ਼ਰੂਰ ਜ਼ਰੂਰ, ਕੰਮ ਦੇਖ ਕੇ ਹੀ ਵੋਟ ਮਿਲਣੀ ਆ। ਦੇਖੋ ਜੀ ਬੜੀ ਵੱਡੀ ਗੱਲ ਆ, ਬਾਪੂ ਜੀ ਅੱਗੇ ਆ ਜਾਓ ਅੱਗੇ ਆ ਜਾਓ। ਸੋ ਹੋਰ ਵੀ ਬਜ਼ੁਰਗਾਂ, ਬਾਪੂ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਇਹ ਕੰਮ ਹੋ ਰਿਹਾ? ਬਹੁਤ ਵਧੀਆ ਜੀ, ਕੰਮ ਕਰ ਰਹੇ ਬਹੁਤ ਹੀ ਵਧੀਆ। ਇਹ ਕਿਤੇ ਮੋਹਰੇ ਖੜੇ ਕਰਕੇ ਤਾਂ ਨਹੀਂ ਕਹੀ ਜਾਂਦੇ ਮੁੰਡਾ ਮੋਹਰੇ ਖੜਾ? ਨਹੀਂ, ਬਹੁਤ ਬਹੁਤ ਮਾਣ ਹੈ ਜੀ ਇਹਨਾਂ ਤੇ, ਬਹੁਤ ਮਾਣ। ਠੀਕ ਹੈ ਜੀ, ਇੱਥੇ ਬਾਪੂ ਜੀ ਵੀ ਕਹਿ ਰਹੇ। ਹਾਂਜੀ ਬਾਪੂ ਜੀ ਕੀ ਕਹਿਣਾ ਚਾਹੁੰਦੇ? ਦੇਖੋ ਜੀ 48 ਸਾਲ ਮੇਰੀ ਉਮਰ ਹੋ ਗਈ ਹੈ ਜੀ, ਜਿਉਂ ਮੇਰੀ ਸੁਰਤ ਹੋਈ ਆ ਅਸੀਂ ਕੰਮ ਪਿੰਡ 'ਚ ਨਹੀਂ ਦੇਖੇ ਇੱਦਾਂ ਦੇ, ਜਿਹੜਾ ਕੰਮ ਨਹੀਂ ਵੀ ਹੋਣ ਵਾਲਾ ਸੀ ਸਾਰੇ ਇਹਨਾਂ ਨੇ ਕਰ ਦਿੱਤੇ ਆ। ਇੱਦਾਂ ਨਹੀਂ ਵੀ ਪੈਸੇ ਨਹੀਂ ਵੀ ਹੈਗੇ ਆ, ਕੋਲੋਂ ਵੀ ਲਾਉਂਦੇ ਆ, ਇਹਨਾਂ ਦਾ ਆਪਣਾ ਬਿਜ਼ਨਸ ਵੀ ਆ, ਤਿੰਨੇ ਭਰਾ ਆ, ਇਹ ਕੋਈ ਨਹੀਂ ਦੇਖਦੇ, ਸਾਰੀ ਪੰਚਾਇਤ ਇਕੱਠੀ ਹੋਵੇ ਚਾਹੇ ਨਾ ਹੋਵੇ, ਇਹ ਸਾਰੇ ਸਵੇਰ ਨੂੰ 3 ਜਾਣੇ ਸਾਰੇ ਡਿਊਟੀਆਂ ਦੇ ਹੁੰਦੇ ਆ ਜੀ, ਸਾਡੇ ਵਰਗੇ ਤਾਂ ਬਾਅਦ 'ਚ ਪਹੁੰਚਦੇ ਆ ਜੀ। ਬਾਕੀ ਸਾਰੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ NRI ਵੀਰਾਂ ਨੇ, ਜੋ ਇਹਨਾਂ ਦੇ ਸਾਰੇ ਸਹਿਯੋਗ ਕਰ ਰਹੇ, ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਬਾਪੂ ਜੀ ਇੱਥੇ ਇੱਕ ਗੱਲ ਤਾਂ ਇਹ ਵੀ ਮੰਨਣ ਵਾਲੀ ਆ ਵੀ NRI ਤੋਂ ਬਿਨਾਂ ਪਿੰਡ ਨਹੀਂ ਹੈਗੇ ਹੁਣ, ਸਰਕਾਰਾਂ ਦੀ ਬੱਸ ਦੀ ਗੱਲ ਨਹੀਂ ਜੀ? ਬਿਲਕੁਲ ਬਿਲਕੁਲ ਜੀ, NRI ਆ ਜੋ ਸਹਿਯੋਗ ਕਰ ਰਹੇ ਆ ਸਾਰਾ ਕੁਝ ਜੀ, ਆਪਣੇ ਸਰਪੰਚ ਦੇ ਸਿਰ 'ਤੇ ਵੀ ਆ ਕੰਮ, ਉਹਨਾਂ ਨੇ ਜੇ ਕਰੂਗੇ ਤਾਂ NRI ਨਾਲ ਤੁਰਨਗੇ ਜੀ। ਹਾਂਜੀ ਅੱਗੇ ਨਹੀਂ ਤੁਰੇ, ਜੇ ਹੁਣ ਕਰਦੇ ਤਾਂ ਸਾਰੇ ਨਾਲ ਆ ਜੀ। ਸੋ ਦੋਸਤੋ ਜਲਦ ਹੀ ਤੁਹਾਨੂੰ ਪਿੰਡ ਦਾ ਗੇੜਾ ਵੀ ਮਰਵਾਵਾਂਗੇ, ਅਤੇ ਇੱਥੇ ਸਾਡੇ ਨਾਲ ਭਾਜੀ ਹੁਣੀ ਮੌਜੂਦ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਕੰਮ ਚੱਲ ਰਹੇ ਆ। ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਭਾਜੀ ਕਿੱਦਾਂ ਲੱਗ ਰਿਹਾ ਵੀ ਜਿਹੜੇ ਪੈਸੇ ਭੇਜੇ ਸੀ ਉਹ ਲੱਗੇ ਹੋਏ ਲੱਗ ਰਹੇ ਨੇ? ਬਹੁਤ ਵਧੀਆ ਜੀ, ਸਾਰੇ ਐਨ ਵਧੀਆ ਕੰਮ ਕਰ ਰਿਹਾ ਮੁੰਡਾ, ਇਹਦੇ ਨਾਲ ਆ ਜਿੱਦਾਂ ਸਾਰੇ ਆ, ਬਾਅਦ ਦੇਖ ਕੇ ਸਾਨੂੰ ਵਧੀਆ ਲੱਗਦਾ ਆ। ਮਤਲਬ ਦੇਸ਼ਾਂ ਪਿੰਡ ਦਾ ਨਾਂ ਹੁੰਦਾ ਵਧੀਆ ਗੱਲ ਲੱਗਦੀ। ਬਿਲਕੁਲ ਬਿਲਕੁਲ, ਉਹ ਫਿਰ ਇੱਦਾਂ ਆ ਸਾਨੂੰ ਮਾਇੰਡ ਨਹੀਂ ਹੈਗਾ, ਜਿੱਦਾਂ ਹੈਗਾ ਨਾਲ ਅਸੀਂ ਹੈਲਪ ਕਰਾਂਗੇ, ਕਰਦੇ ਵੀ ਹੈ ਗਾਂਹ ਵੀ ਕਦੇ ਕਦੀ ਜਾਵਾਂਗੇ, ਕਹਿੰਦੇ ਜਿੱਥੇ ਵੀ ਲੋੜ ਹੋਊਗੀ। ਮਤਲਬ ਆਉਣ ਵਾਲੇ ਸਮੇਂ 'ਚ ਜੇ ਸਰਪੰਚ ਸਾਹਿਬ ਕੋਈ ਹੋਰ ਪ੍ਰੋਜੈਕਟ ਸ਼ੁਰੂ ਕਰਦੇ ਆ ਤਾਂ ਮੋਢੇ ਨਾਲ ਮੋਢਾ ਲਾ ਕੇ ਖੜੇ। ਬਿਲਕੁਲ ਬਿਲਕੁਲ, ਨਾਲ ਖੜੇ ਹਾਂ ਜੀ।
ਹਾਂਜੀ ਬਾਪੂ ਜੀ ਕੀ ਕਹਿਣਾ ਚਾਹੁੰਦੇ ਆ ਜੀ? ਇਹ ਮੁੰਡਾ ਬਹੁਤ ਚੰਗਾ ਆ, ਬਹੁਤ ਚੰਗਾ, ਬਹੁਤ ਚੰਗਾ, ਰੱਬ ਇਹਦੀ ਵੱਡੀ ਉਮਰ ਕਰੇ ਬਸ। ਸੋ ਦੋਸਤੋ ਬੜੀ ਵਧੀਆ ਗੱਲ ਆ, ਕੀ ਕਹਿਣਾ ਚਾਹੁੰਦੇ ਭਾਅ ਜੀ? ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰੇ NRI ਵੀਰਾਂ ਅਤੇ NRI ਵੀਰ ਲੋਕਾਂ ਦੇ ਹੋਣਗੇ, ਸਾਡੇ ਤਾਂ ਭਰਾ ਆ, ਸਾਡੇ ਪਰਿਵਾਰਾਂ ਦੇ ਆ। ਮੈਂ ਮਾਣ ਨਾਲ ਗੱਲ ਕਹਿੰਦਾ, ਮੈਂ ਜਦੋਂ ਵੀ ਦੀਪੇ ਭਾਅ ਜੀ ਨੂੰ ਹੋ ਗਿਆ, ਜੀਤੇ ਭਾਅ ਜੀ ਨੂੰ ਹੋ ਗਿਆ, ਗੁਰੀ ਨੂੰ ਹੋ ਗਿਆ, ਜਿੰਨੇ ਵੀ ਸਾਡੇ NRI, ਮੈਂ ਇਹਨਾਂ ਨੂੰ ਮੈਸੇਜ ਕਰਦਾ ਹੁੰਦਾ ਵਟਸਐਪ 'ਤੇ, ਭਾਅ ਜੀ ਯਾਰ ਇੰਨੇ ਪੈਸੇ ਚਾਹੀਦੇ ਆ ਆਹ ਕੰਮ ਲਈ, ਇਹ ਮੈਨੂੰ ਉਦੋਂ ਹੀ ਪਾ ਦਿੰਦੇ ਆ, ਠੀਕ ਨਹੀਂ? ਅਤੇ ਬਾਕੀ ਇੰਨੀ ਭਰੀ ਪੰਚਾਇਤ ਵਿੱਚ ਕਹਿੰਦਾ ਹਾਂ ਮੈਂ, ਮੇਰੇ ਵੱਲੋਂ ਕੋਈ RTI ਪਾ ਲਵੇ, ਮੇਰੇ ਵੱਲੋਂ ਕੋਈ ਕੁਛ ਪਾ ਲਵੇ, 1 ਰੁਪਈਏ ਦੀ ਵੀ ਮੇਰੀ ਰਿਸ਼ਵਤ ਨਿਕਲ ਜਾਵੇ ਤਾਂ ਹੁਣੇ ਸਰਪੰਚੀ ਛੱਡਣ ਨੂੰ ਤਿਆਰ ਆ। ਸੋ ਬੜੀ ਵੱਡੀ ਗੱਲ ਆ ਜੀ, ਬੜੀ ਵੱਡੀ ਗੱਲ ਆ। ਸੋ ਦੋਸਤੋ ਜਲਦੀ ਤੁਹਾਨੂੰ ਪਿੰਡ ਦਾ ਗੇੜਾ ਮਰਵਾਵਾਂਗੇ, ਥੋੜ੍ਹੇ ਜਿਹੇ ਪ੍ਰੋਜੈਕਟ ਪੈਂਡਿੰਗ ਨੇ, ਉਹ ਵੀ ਜਦੋਂ ਪੂਰਕ ਮੁਕੰਮਲ ਹੋ ਗਏ ਤਾਂ ਪਿੰਡ ਦਾ ਗੇੜਾ ਜ਼ਰੂਰ ਮਰਵਾਵਾਂਗੇ। ਕੈਮਰਾਮੈਨ ਅਜੇ ਦੇ ਨਾਲ ਲਵਲੀ ਕੁਮਾਰ, ਸਾਇੰਸ ਟੀਵੀ ਪਿੰਡ ਲਿੱਤਰਾ। ਤੰਤਰ ਮੰਤਰ ਸ਼ਕਤੀਆਂ ਦੇ ਬੇਤਾਜ ਬਾਦਸ਼ਾਹ ਮੂਸਾ ਖਾਨ, ਕਾਲੇ ਇਲਮ ਦਾ ਚਮਤਕਾਰ ਸਿਰਫ 11 ਮਿੰਟਾਂ ਵਿੱਚ ਵੇਖੋ। ਸਮੱਸਿਆ ਭਾਵੇਂ ਕਿੱਡੀ ਵੀ ਹੋਵੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਜਿਵੇਂ ਕਾਰੋਬਾਰ ਵਿੱਚ ਘਾਟਾ, ਪਤੀ ਪਤਨੀ ਵਿੱਚ ਅਣਬਣ, ਸੌਂਤਣ ਦੁਸ਼ਮਣ ਤੋਂ ਛੁਟਕਾਰਾ, ਨਸ਼ਾ ਛੁਡਾਉਣਾ, ਬੱਚਿਆਂ ਦਾ ਕਹਿਣੇ ਤੋਂ ਪਾਰ ਹੋਣਾ, ਕੋਰਟ ਕਚਹਿਰੀ ਵਿੱਚ ਜਿੱਤ ਪਾਉਣਾ, ਘਰ ਜਾਂ ਵਪਾਰ ਵਿੱਚ ਬਰਕਤ ਨਾ ਹੋਣਾ, ਨੌਕਰੀ ਜਾਂ ਤਰੱਕੀ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਸ਼ਾਦੀ ਵਿਆਹ ਵਿੱਚ ਰੁਕਾਵਟ, ਜਾਦੂ ਟੂਣਾ ਕੀਤਾ ਕਰਾਇਆ, ਖੂਨ ਦੇ ਛਿੱਟੇ ਆਉਣਾ, ਘਰ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਣਾ, ਆਦਿ A to Z ਸਮੱਸਿਆ ਦਾ ਸਮਾਧਾਨ ਸਿਰਫ ਕੁਝ ਮਿੰਟਾਂ ਵਿੱਚ ਕੀਤਾ ਜਾਂਦਾ ਹੈ। ਆਪਣੇ ਆਪ ਨੂੰ ਪੜ੍ਹੇ ਲਿਖੇ ਦੱਸਣ ਵਾਲੇ ਢੋਂਗੀ ਬਾਬਿਆਂ ਤੋਂ ਬਚੋ। ਕਾਲੇ ਰੂਹਾਨੀ ਇਲਮ ਦਾ ਤੋੜ ਸਿਰਫ ਸਾਡੇ ਕੋਲ। ਹੁਣੇ ਕਾਲ ਕਰੋ 98 155 44 144।